ਵੈਲਕਮ ਬੈਕ ਟੂ ਅਨਦਰ ਵੀਡੀਓ। ਤੇ ਅੱਜ ਚੜਿਆ ਇੱਕ ਸੋਹਣਾ ਦਿਨ ਤੇ ਆਪਾਂ ਚੱਲੇ ਇੱਕ ਹੋਰ ਨਵੀਂ ਜਗ੍ਹਾ ਦੇ ਉੱਪਰ। ਅੱਜ ਆਪਾਂ ਜਾ ਰਹੇ ਹਾਂ ਫੈਰੀ ਤੇ। ਕਿੱਥੇ ਜਾ ਰਹੇ ਹਾਂ ਉਹ ਤੁਹਾਨੂੰ ਹੁਣੇ ਥੋੜੀ ਦੇਰ 'ਚ ਪਤਾ ਲੱਗ ਜਾਏਗਾ। ਅੱਜ ਆਪਾਂ ਇੱਕ ਉਹ ਜਗ੍ਹਾ ਦੇਖਣ ਜਾ ਰਹੇ ਹਾਂ ਜੋ ਆਪਾਂ ਨੂੰ ਇੱਕ ਚੀਜ਼ ਰਿਮਾਈਂਡ ਕਰਵਾਏਗੀ ਜੋ ਆਪਾਂ ਆਮ ਤੌਰ ਤੇ ਭੁੱਲ ਹੀ ਜਾਂਦੇ ਹਾਂ ਡੇਲੀ ਲਾਈਫ ਦੇ ਵਿੱਚ। ਆਪਾਂ ਆਪਣੀ ਲਾਈਫ ਬੜੇ ਕੇਅਰਫੁਲੀ ਪਲਾਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਦੀ-ਕਦੀ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ। ਇਹ ਜਗ੍ਹਾ ਜਿੱਥੇ ਅੱਜ ਆਪਾਂ ਜਾ ਰਹੇ ਹਾਂ ਇੱਕ ਪਿਆਰ ਦੀ ਨਿਸ਼ਾਨੀ ਵਜੋਂ ਬਣਾਈ ਗਈ ਸੀ ਤੇ ਇੱਥੇ ਜਾਣ ਲਈ ਆਪਾਂ ਨੂੰ 1000 ਆਈਲੈਂਡਸ ਦੇ ਪਾਣੀ ਨੂੰ ਕ੍ਰਾਸ ਕਰਨਾ ਪਏਗਾ। ਮੈਂ ਕਿਹਾ ਲੋਕੀ ਜਾਂਦੇ ਆ USA ਰੋਡ ਦੇ ਉੱਪਰ, ਕੋਈ ਜਾਂਦੇ ਪਲੇਨ ਤੇ। ਮੈਂ ਕਿਹਾ ਆਪਾਂ ਪਲੇਨ ਤੇ ਵੀ ਹੋਇਆ USA, ਬਾਈ ਰੋਡ ਵੀ ਹੋਇਆ ਹੈ, ਕਿਉਂ ਨਾ ਸੋਚਿਆ ਅੱਜ ਵੀ ਫੈਰੀ ਤੇ ਜਾਇਆ ਜਾਵੇ। ਫੈਰੀ ਜਿਹੜੀ ਆਪਾਂ ਲੈਣੀ ਹੈ ਉਹ ਗੈਨਾਨੌਕ ਕੈਨੇਡਾ ਵਾਲੀ ਸਾਈਡ ਤੋਂ ਲੈਣੀ ਹੈ ਤੇ ਫੈਰੀ ਲੈ ਕੇ ਆਪਾਂ ਪਾਣੀ ਦੇ ਥਰੂ ਹੁੰਦੇ ਹੋਏ ਕੈਨੇਡਾ ਤੇ USA ਦਾ ਬਾਰਡਰ ਕ੍ਰਾਸ ਕਰਦੇ ਹੋਏ ਪਹੁੰਚਾਂਗੇ ਅਲੈਗਜ਼ੈਂਡਰੀਆ ਬੇ ਵਾਲੀ ਸਾਈਡ ਤੇ, ਜਿੱਥੇ ਇਹ ਬੋਲਟ ਕੈਸਲ ਲੋਕੇਟਡ ਹੈ। ਉਹ ਆਈਲੈਂਡ ਦਾ ਨਾਮ ਹੈ ਹਾਰਟ ਆਈਲੈਂਡ। Thousand Islands ਜਿਹੜੀ ਇਹ ਜਗ੍ਹਾ ਹੈ ਸੇਂਟ ਲਾਰੈਂਸ ਰਿਵਰ ਤੇ ਹੈ, ਜਿੱਥੇ ਨਿਊਯਾਰਕ USA ਤੇ ਓਨਟਾਰੀਓ ਕੈਨੇਡਾ ਦਾ ਬਾਰਡਰ ਲੱਗਦਾ। 1800 ਤੋਂ ਵੀ ਜ਼ਿਆਦਾ ਆਈਲੈਂਡਸ ਵਾਲਾ ਇੱਕ ਕਾਫੀ ਸੀਨਿਕ ਜਿਹਾ ਦਿਖਣ ਵਾਲਾ ਏਰੀਆ ਕੈਨੇਡਾ ਦੇ ਓਨਟਾਰੀਓ ਤੇ USA ਦੇ ਨਿਊਯਾਰਕ ਸਟੇਟ ਦੇ ਵਿਚਕਾਰ ਜੇ ਕਰਕੇ ਪੈ ਜਾਂਦਾ। ਕਾਫੀ ਕੁਝ ਆਫਰ ਕਰਦੀ ਹੈ ਇਹ ਜਗ੍ਹਾ, ਜਿੱਦਾਂ ਕਿ ਬੋਟਿੰਗ ਹੋ ਗਈ, ਫਿਸ਼ਿੰਗ, ਸੋਹਣੀ ਸੀਨਰੀ, ਕਾਫੀ ਜ਼ਿਆਦਾ ਨੈਚੁਰਲ ਬਿਊਟੀ ਤੇ ਹਿਸਟੋਰਿਕ ਕੈਸਲਸ, ਜਿਨ੍ਹਾਂ ਚੋਂ ਇੱਕ 'ਚ ਆਪਾਂ ਅੱਜ ਜਾ ਰਹੇ ਹਾਂ। ਫੈਰੀ ਤੇ ਜਾਂਦੇ ਜਾਂਦੇ ਨਾ ਕਦੀ ਇਹੋ ਜਿਹਾ ਮਾਹੌਲ ਵੀ ਵੱਜ ਜਾਂਦਾ ਜਿੱਥੇ ਸੀਗਲ ਸਾਡੀ ਫੈਰੀ ਦੇ ਨਾਲ ਉੱਪਰ ਉੱਡ ਰਿਹਾ। ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ। ਇਹ ਜਿਹੜੇ ਆਈਲੈਂਡਸ ਨੇ ਕੁਝ ਕੁ ਤਾਂ ਗਵਰਨਮੈਂਟ ਓਨ ਕਰਦੀ ਹੈ ਤੇ ਕੁਝ ਕੁ ਅਮੀਰ ਮਿਲੀਅਨੀਅਰ ਲੋਕ ਓਨ ਕਰਦੇ ਨੇ। ਸਮਰਸ ਦੇ ਟਾਈਮ ਤੇ ਲੋਕ ਆਪਣਾ ਵੈਕੇਸ਼ਨ ਸਟੇ ਦੇ ਲਈ ਇੱਥੇ ਆਉਂਦੇ ਨੇ ਤੇ ਫੈਮਿਲੀ ਦੇ ਨਾਲ ਇੰਜੋਏ ਕਰਦੇ ਨੇ ਤੇ ਕਾਫੀ ਵਾਟਰ ਐਕਟੀਵਿਟੀਜ਼ ਵੀ ਕਰਦੇ ਨੇ, ਤੇ ਆਪਣੇ ਵਰਗੇ ਲੋਕ ਇਹ ਲੋਕਾਂ ਨੂੰ ਇੰਜੋਏ ਕਰਦੇ ਹੋਏ ਦੇਖਦੇ ਨੇ। ਬਾਕੀ ਜੇ ਫੈਰੀ ਦੀ ਗੱਲ ਕਰੀਏ, ਕਿਉਂਕਿ ਬਹੁਤ ਵਧੀਆ ਟੂਰਿਸਟ ਡੈਸਟੀਨੇਸ਼ਨ ਹੈ ਤੇ ਫੈਰੀ ਜਿਸ 'ਚ ਆਪਾਂ ਬੈਠੇ ਹਾਂ ਇਹਦੇ ਵਿੱਚ ਨਾਲ ਇੱਕ ਕਮੈਂਟਰੀ ਵੀ ਸਾਨੂੰ ਸੁਣਾਈ ਜਾਂਦੀ ਹੈ, ਜਿਹਦੇ ਬਾਰੇ ਸਾਨੂੰ ਆਲੇ ਦੁਆਲੇ ਵਾਲੇ ਜਿੰਨੇ ਵੀ ਇਹ ਆਈਲੈਂਡਸ ਨੇ ਉਹਨਾਂ ਦੇ ਬਾਰੇ ਦੱਸਿਆ ਜਾਂਦਾ ਹੈ, ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਤੇ ਥੋੜੀ ਬਹੁਤ ਜਿਹੜੀ ਹਿਸਟਰੀ ਹੋ ਗਈ ਇਹਦੀ ਉਹ ਦੱਸੀ ਜਾਂਦੀ ਹੈ। ਫੈਰੀ ਦੇ ਨਾ 2 ਫਲੋਰ ਨੇ ਤੇ ਆਪਾਂ ਇਸ ਟਾਈਮ ਟੌਪ ਫਲੋਰ ਦੇ ਉੱਪਰ ਆ ਤੇ ਥੋੜਾ ਦੇਖਦੇ ਅੱਗੇ ਜਾ ਕੇ ਮਾਹੌਲ ਕਿੱਦਾਂ ਦਾ। ਸਾਹਮਣੇ ਤਾਂ ਉਹ ਜਿੱਥੇ ਲਿਖਿਆ ਹੋਇਆ ਮਸਟਰ ਸਟੇਸ਼ਨ, ਇਹ ਉਹ ਕੈਪਟਨ ਦੀ ਜਗ੍ਹਾ ਜਿਹੜਾ ਫੈਰੀ ਨੂੰ ਚਲਾ ਰਿਹਾ, ਤੇ ਥੱਲੇ ਪੌੜੀਆਂ ਜਾ ਰਹੀਆਂ ਤੇ ਅੱਗੇ ਉਹਦੀ ਵਧੀਆ ਮੈਨੂੰ ਲੱਗਦਾ ਵਿਊ ਪੁਆਇੰਟ ਜਿਹਾ ਲੱਗ ਰਿਹਾ, ਕੋਈ ਸੋਹਣਾ ਜਿਹਾ ਏਰੀਆ ਫੈਰੀ ਦਾ। ਹਾਂ, ਸੋਹਣਾ ਵਿਊ ਆਉਂਦਾ ਅੱਗੇ ਖੜੇ ਹੋ ਕੇ। ਆ ਨਾ ਇੱਕਦਮ ਮੈਨੂੰ ਇਹੋ ਜਿਹੀ ਫੀਲਿੰਗ ਆ ਰਹੀ ਹੈ ਜਿੱਦਾਂ ਆਪਾਂ ਕਿਸੇ ਮਿਲੀਅਨੀਅਰ ਬੰਦੇ ਦੀ ਯਾਟ ਦੇ ਵਿੱਚ ਖੜੇ ਹੋਈਏ। ਫਿਲਮਾਂ 'ਚ ਦੇਖੀਦਾ ਹੁੰਦਾ ਸੀ, ਉਹੋ ਜਿਹਾ ਲੱਗ ਰਿਹਾ ਬਿਲਕੁਲ ਮਾਹੌਲ। ਉੱਪਰੋਂ ਦੀ ਥੱਲੇ ਆ ਕੇ ਜੇ ਆਪਾਂ ਥੱਲੇ ਵਾਲੇ ਡੈਕ ਨੂੰ ਦੇਖੀਏ ਤਾਂ ਉਹ ਅੰਦਰੋਂ ਦੀ ਕੁਝ ਇਦਾਂ ਦਾ ਲੱਗਦਾ। ਬੈਂਚਿਸ ਲੱਗੇ ਹੋਏ ਨੇ ਲੋਕਾਂ ਦੇ ਬੈਠਣ ਦੇ ਲਈ। ਇਹ ਹੈ ਵੀ ਜੇ ਉੱਪਰ ਤੋਂ ਬਹੁਤ ਜ਼ਿਆਦਾ ਹੋ ਜਾਏ ਤਾਂ ਤੁਸੀਂ ਆਰਾਮ ਨਾਲ ਇੱਧਰ ਆ ਕੇ ਬੈਠ ਸਕਦੇ ਹੋ ਛਾਵੇਂ। Thank you very much. ਦੇਖਦੇ ਹੀ ਦੇਖਦੇ ਆਪਾਂ ਆਲਮੋਸਟ USA ਦੇ ਕੋਲ ਹੀ ਪਹੁੰਚ ਗਏ। ਇਹ ਜਿਹੜਾ ਆਪਾਂ ਨੂੰ ਸਾਹਮਣੇ ਬ੍ਰਿਜ ਨਜ਼ਰ ਆ ਰਿਹਾ, ਇਹ ਕੈਨੇਡਾ ਤੇ USA ਨੂੰ ਕਨੈਕਟ ਕਰਦਾ ਹੈ। ਤੇ ਇਸ ਟਾਈਮ ਆਪਾਂ ਪਾਣੀ ਦੇ ਵਿੱਚ ਹੈਗੇ ਆ ਤੇ US ਕੋਸਟਲ ਗਾਰਡਸ ਨੂੰ ਦੇਖ ਕੇ
ਬਿਲਕੁਲ ਕਨਫਰਮ ਹੋ ਗਿਆ ਕਿ ਆਪਾਂ ਉੱਥੇ ਪਹੁੰਚ ਗਏ ਹਾਂ। ਮੈਂ ਕਿਹਾ ਤੁਹਾਡੇ ਯੂਐਸ ਤੇ ਕਿੰਨੇ ਟ੍ਰਿਪ ਲੱਗੇ? ਪਿਛਲੇ ਸਾਲ ਵੀ ਚਲੇ ਗਏ ਪਲੇਨ ਤੇ, ਹੁਣ ਇਸ ਵਾਰੀ ਕਾਰ ਤੇ ਆਣ ਜਾਣ। ਮੈਂ ਕਿਹਾ ਚਲੋ ਫੈਰੀ ਤੇ ਗੇੜੀ ਮਾਰ ਲਓ। ਮੈਂ ਕਿਹਾ ਕਾਰ ਦੇ ਵਿੱਚ ਬਾਰਡਰ ਕ੍ਰਾਸ ਕਰਨਾ, ਪਲੇਨ ਦੇ ਨਾਲ ਬਾਰਡਰ ਕ੍ਰਾਸ ਕਰਨਾ ਤੇ ਫੈਰੀ ਦੇ ਨਾਲ ਬਾਰਡਰ ਕ੍ਰਾਸ ਕਰਨਾ, ਕਿਹੜਾ ਜ਼ਿਆਦਾ ਵਧੀਆ ਲੱਗ ਰਿਹਾ? ਹਾਲੇ ਤੇ ਐਕਸਪੀਰੀਅੰਸ ਹੋਏਗਾ ਤਾਂ ਫੇਰੀ ਵਾਲਾ ਤੇ। ਗੱਲਾਂ ਬਾਤਾਂ ਕਰਦੇ ਕਰਦੇ ਸਾਨੂੰ ਆਪਣੇ ਫਰੇਮ ਦੇ ਵਿੱਚ ਯੂਐਸਏ ਦੇ ਫਲੈਗਸ ਵੀ ਨਜ਼ਰ ਆਉਣ ਲੱਗੇ। ਤਾਂ ਆਪਾਂ ਯੂਐਸਏ ਵਾਲੀ ਸਾਈਡ ਤੇ ਐਂਟਰ ਵੀ ਕਰ ਗਏ। ਇਹ ਵੀ ਜਿਹੜੇ ਆਈਲੈਂਡਸ ਨੇ, ਇਹ 1000 ਆਈਲੈਂਡਸ ਦਾ ਹੀ ਪਾਰਟ ਹੈ ਤੇ ਇਹ ਜਿੱਦਾਂ ਕਿ ਦੇਖ ਕੇ ਲੱਗ ਰਿਹਾ ਹੈ ਕਿ ਪ੍ਰਾਈਵੇਟਲੀ ਓਨਡ ਪ੍ਰਾਪਰਟੀਆਂ ਨੇ। ਜਿਹੜੇ ਲੋਕਾਂ ਨੇ ਪਰਪਲ ਬੈਂਡ ਪਾਏ ਨੇ ਉਹ ਸਾਰੇ ਕੈਨੇਡੀਅਨ ਸਿਟੀਜ਼ਨ ਹੈ ਤੇ ਕਹਿੰਦੇ ਉਹਨਾਂ ਦੀ ਇਮੀਗ੍ਰੇਸ਼ਨ ਪਹਿਲੇ ਹੋਏਗੀ, ਤੇ ਜਿਨ੍ਹਾਂ ਨੇ ਰੈੱਡ ਪਾਏ ਨੇ ਉਹ ਹੈ ਨਾਨ ਕੈਨੇਡੀਅਨ ਸਿਟੀਜ਼ਨ। ਹੁਣ ਉਹਨਾਂ ਦੇ ਅੱਜ ਪਾਇਆ ਰੈੱਡ ਬੈਂਡ, ਇਹਨੇ ਸਭ ਤੋਂ ਲੇਟ ਇਮੀਗ੍ਰੇਸ਼ਨ ਹੋਏਗੀ। ਪਹੁੰਚ ਗਏ ਜੀ ਬੋਲਟ ਕੈਸਲ। ਵੈਲਕਮ ਟੂ ਯੂਨਾਈਟਿਡ ਸਟੇਟਸ ਹੋ ਗਿਆ। ਸੋ ਇਹ ਜਿਹੜੀ ਫੈਰੀ 'ਚ ਆਪਾਂ ਆਏ ਆ ਨਾ, ਇਹ ਗੈਨਾਨੋਕ ਕੈਨੇਡਾ ਤੋਂ ਚੱਲਦੀ ਹੈ 1000 ਆਈਲੈਂਡਸ ਤੋਂ, ਤੇ ਅਲੱਗ-ਅਲੱਗ ਟਾਈਪ ਦੀਆਂ ਨੇ। ਜੇ ਤੁਸੀਂ ਉੱਥੇ ਹੀ ਘੁੰਮਣਾ ਹੈ ਉਹਦੇ ਲਈ ਵੱਖਰੀ ਫੈਰੀ ਹੈ, ਤੇ ਜੇ ਤੁਸੀਂ ਸਪੈਸ਼ਲੀ ਬੋਲਟ ਕੈਸਲ ਦੇ ਅੰਦਰ ਜਾਣਾ ਹੈ ਤੇ ਉਹਦੇ ਲਈ ਇੱਕ ਵੱਖਰਾ ਟੂਰ ਚੱਲਦਾ ਹੈ। ਸੋ ਅੱਜ ਸਪੈਸੀਫਿਕਲੀ ਆਪਾਂ ਇਹੀ ਚੀਜ਼ ਕਰਨ ਆਏ। ਹੁਣ ਹੋਣੀ ਹੈ ਆਪਣੀ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਹੋ ਗਈ ਡਨ। ਕੁਝ ਨਹੀਂ ਪੁੱਛਿਆ ਜ਼ਿਆਦਾ ਉਹਨਾਂ ਨੇ, ਬਸ ਚੈੱਕ ਕੀਤਾ ਪਾਸਪੋਰਟ ਤੇ ਐਂਟਰੀ ਮਿਲ ਗਈ। ਆਫੀਸ਼ੀਅਲੀ ਹੁਣ ਯੂਐਸ ਦੇ ਵਿੱਚ ਪਹੁੰਚ ਗਏ। ਬੋਲਟ ਕੈਸਲ ਦੀ ਵੀ ਕਹਾਣੀ ਜਿਹੜੀ ਹੈ ਬੜੀ ਵਧੀਆ, ਕਾਫੀ ਦਿਲਚਸਪ ਹੈ। ਇਹ ਇੱਕ ਹਿਸਟੋਰਿਕ ਸਾਈਟ ਹੈ। ਕਹਿੰਦੇ ਨਾ ਤਾਜ ਮਹਿਲ ਤਾਂ 1600 ਦੇ ਟਾਈਮ ਤੇ ਬਣਾਤਾ ਸ਼ਾਹਜਹਾਨ ਨੇ ਮੁਮਤਾਜ਼ ਦੇ ਲਈ, ਬਸ ਉਹੋ ਜਿਹੀ ਕੁਝ ਕਹਾਣੀ ਇੱਥੇ ਵੀ ਹੈ। ਪਿਆਰ ਝਲਕਦਾ, ਪਿਆਰ। ਜਾਰਜ ਬੋਲਟ ਨਾਮ ਦੇ ਬੰਦੇ ਨੇ ਬਣਵਾਇਆ ਸੀ ਇਹ ਕੈਸਲ 1900 ਦੇ ਵਿੱਚ, ਤੇ ਇਹ ਲਗਾ ਲਓ ਵੀ ਤਾਜ ਮਹਿਲ ਤੋਂ 300 ਸਾਲ ਬਾਅਦ ਬਣੀ ਚੀਜ਼ ਹੈ। ਸੋ ਜਦ ਆਪਣਾ ਤਾਜ ਮਹਿਲ ਬਣਿਆ ਸੀ ਉੱਥੇ, ਤੇ ਉਸ ਤੋਂ 300 ਸਾਲ ਬਾਅਦ ਇੱਥੇ ਇਹ ਚੀਜ਼ ਬਣਨ ਲੱਗ ਗਈ।
ਜਿੱਥੇ ਜਾਰਜ ਵੋਲਟ ਨੇ ਆਪਣੀ ਵਾਈਫ ਦੇ ਲਈ, ਉਹ ਵਾਈਫ ਜਿਉਂਦਾ ਸੀ ਉਹਦੀ, ਤੇ ਉਹਦੇ ਲਈ ਇਹ ਕੈਸਲ ਬਣਵਾਇਆ। ਬਟ ਅਨਫੋਰਚੂਨੇਟ ਚੀਜ਼ ਇਹ ਹੋ ਗਈ ਕਿ ਉਹਦੀ ਵਾਈਫ ਦੀ ਡੈਥ ਹੋ ਗਈ ਤੇ ਇਹਦਾ ਕੰਮ ਵਿੱਚ ਹੀ ਰਹਿਣ ਦਿੱਤਾ ਗਿਆ। ਇਹ ਬਿਲਕੁਲ ਹੀ ਪੁਰਾਣੇ ਤਹਿਖਾਨੇ ਵਰਗੀ ਆ ਰਹੀ ਹੈ ਨਾ, ਖੁਸ਼ਬੂ ਵੀ, ਫੀਲਿੰਗ ਵੀ। ਉਹ ਐਲੀਵੇਟਰ ਵੀ ਲਗਾ ਦਿਆ। ओरिजिनल स्टील बैरल्स ऑफ इंपोर्ट सिरेमिक टायर पैक्ड इन वुड शेविंग्स circa 1900। ਇਹ ਕਮਰਾ ਕਿਸੇ ਵੀ ਟਾਈਮ ਕੈਪਸੂਲ ਤੋਂ ਘੱਟ ਨਹੀਂ ਲੱਗ ਰਿਹਾ। ਇਦਾਂ ਲੱਗ ਰਿਹਾ ਕਿ ਸਮੇਂ ਦੇ ਵਿੱਚ ਫਰੀਜ਼ ਹੋ ਗਿਆ ਹੋਵੇ। ਜਾਰਜ ਬੋਲਟ ਦੀ ਵਾਈਫ ਦੀ ਡੈਥ ਕਰਕੇ ਇਹਦੀ ਕੰਸਟਰਕਸ਼ਨ ਰੁਕਵਾ ਦਿੱਤੀ ਗਈ ਸੀ ਤੇ ਇਹ ਉਹਦੀ ਹੀ ਬਹੁਤ ਵਧੀਆ ਐਗਜ਼ਾਮਪਲ ਹੈ। ਕਿੱਦਾਂ ਟਾਇਲਸ ਨਾਲ ਭਰੇ ਹੋਏ ਬੈਰਲਸ ਜਿੱਦਾਂ ਆਏ ਸੀ ਤੇ ਉਦਾਂ ਦੇ ਉਦਾਂ ਹੀ ਪਏ ਰਹਿ ਗਏ। ਆਪਾਂ ਕਿੰਨਾ ਕੁਝ ਸੋਚਦੇ ਆ ਬਟ ਪਤਾ ਹੀ ਨਹੀਂ ਹੁੰਦਾ ਕਿ ਅਗਲੇ ਮੂਮੈਂਟ ਕੀ ਹੋਣਾ ਹੈ। ਤੇ ਇਹ ਹਾਲਵੇ ਦੀਆਂ ਦੀਵਾਰਾਂ ਵੀ ਇਹੀ ਕੁਝ ਬਿਆਨ ਕਰ ਰਹੀਆਂ ਨੇ, ਅਨਫਿਨਿਸ਼ਡ ਲੱਗ ਰਹੀਆਂ ਨੇ। ਇਦਾਂ ਲੱਗ ਰਿਹਾ ਕਿ ਇੱਥੇ ਵੀ ਕੰਮ ਸ਼ੁਰੂ ਹੋਇਆ ਸੀ ਬਟ ਕੰਪਲੀਟ ਨਹੀਂ ਹੋ ਪਾਇਆ। ਜਾਰਜ ਵੋਲਟ ਕੈਸਲ ਦੇ ਅੰਦਰ ਦੀ ਫਸਟ ਲੁੱਕ ਨੇ ਬਿਲਕੁਲ ਹੀ ਸਰਪ੍ਰਾਈਜ਼ ਕਰਤਾ। ਈਅਰ 1900 ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਮੈਨੂੰ ਤਾਂ ਕਾਫੀ ਜ਼ਿਆਦਾ ਹੈਰਾਨੀ ਹੋ ਰਹੀ ਹੈ ਇਹ ਚੀਜ਼ਾਂ ਦੇਖ ਕੇ ਕਿ ਉਸ ਟਾਈਮ ਤੇ ਵੀ ਇੰਨੀਆਂ ਗ੍ਰੈਂਡ ਚੀਜ਼ਾਂ ਸੀਗੀਆਂ ਇਹੋ ਜਿਹੀਆਂ। ਫੋਰ ਐਗਜ਼ਾਮਪਲ ਹੈ ਪੂਲ ਟੇਬਲ ਜਾਂ ਬਿਲੀਅਰਡਸ ਟੇਬਲ। ਤੁਸੀਂ ਨਾ ਕਾਰੀਗਰੀ ਚੈੱਕ ਕਰੋ ਇੱਥੇ ਹਰ ਚੀਜ਼ ਦੀ। ਫੋਰ ਐਗਜ਼ਾਮਪਲ ਵੁਡਨ ਜੋ ਵੀ ਬਫੇ ਹੈ ਇਹਦੀ ਕਾਰੀਗਰੀ ਚੈੱਕ ਕਰੋ ਕਿੱਡੀ ਜ਼ਬਰਦਸਤ ਹੈ। ਤੇ ਜਾਂ ਫਿਰ ਇਸ ਡਾਈਨਿੰਗ ਟੇਬਲ ਤੇ ਡਾਈਨਿੰਗ ਚੇਅਰਸ ਇਨਕਲੂਡਿੰਗ ਕਰੋਕਰੀ ਨੂੰ ਹੀ ਦੇਖ ਲਓ, ਕਿਆ ਵਧੀਆ ਅਟੈਂਸ਼ਨ ਟੂ ਡਿਟੇਲ ਹੈ। ਡਾਈਨਿੰਗ ਟੇਬਲ ਦੇ ਸਾਹਮਣੇ ਇੱਕ ਵਿੰਡੋ ਦੇ ਕੋਲ ਬਹੁਤ ਹੀ ਲੰਬਾ ਜਿਹਾ ਤੇ ਸੋਹਣਾ ਜਿਹਾ ਸਿਟਿੰਗ ਏਰੀਆ ਬਣਾਇਆ ਹੋਇਆ। ਕਿਆ ਬਾਤ ਹੈ। ਤੇ ਪਿੱਛੋਂ ਦੀ ਵਿਊ ਵੀ ਬਹੁਤ ਸੋਹਣਾ ਆ ਰਿਹਾ। ਜਿੱਥੇ ਘਰ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਦੀ ਹੀ ਜਗ੍ਹਾ ਇਦਾਂ ਦੀ ਹੋਏਗੀ ਤੇ ਮਾਲਕ ਦੀ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਹੋਣੀ ਬਣਦੀ ਹੋਈ ਹੈ। ਦੇਖੋ ਪੁਰਾਣੇ ਟਾਈਮ ਦੇ ਉੱਪਰ ਇਹੋ ਜੀ ਚੀਜ਼ ਜਿਹੜੇ ਮਾਲਕ ਨੇ ਉਹ ਆਪਣੇ ਨੌਕਰਾਂ ਨੂੰ ਦਿੰਦੇ ਹੁੰਦੇ ਸੀ ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਪੌਸ਼ ਮੰਨੀਆਂ ਜਾਣ ਲੱਗ ਗਈਆਂ। ਅਟੈਂਸ਼ਨ ਟੂ ਡਿਟੇਲ ਘੱਟ ਹੈ ਬਟ ਇਹੀ ਅੱਜ ਕੱਲ੍ਹ ਵਿਕਣ ਲੱਗ ਗਿਆ। ਇਹ ਡਾਈਨਿੰਗ ਰੂਮ ਸਰਮਿਟ ਦਾ ਡਾਈਨਿੰਗ ਰੂਮ ਹੈ ਉਸ ਟਾਈਮ ਦਾ। ਹੁਣ ਤੱਕ ਜਿੰਨਾ ਵੀ ਕੈਸਲ ਦੇਖਿਆ ਨਾ ਇਹਦੇ ਅੰਦਰ ਦੀਆਂ ਚੀਜ਼ਾਂ ਨੂੰ ਨੋਟ ਕੀਤਾ ਮੈਨੂੰ ਇੱਕ ਚੀਜ਼ ਮਹਿਸੂਸ ਹੋ ਰਹੀ ਹੈ ਕਿ ਟਾਈਮ ਦੇ ਨਾਲ ਜਿਹੜਾ ਵੀ ਆਰਟ ਸੀਗਾ ਨਾ ਉਹ ਸਾਰਾ ਹੌਲੀ ਹੌਲੀ ਕਰਕੇ ਨਾ ਖਤਮ ਹੀ ਹੋ ਰਿਹਾ। ਕਹਿਣ ਦਾ ਭਾਵ ਇਹ ਹੈ ਵੀ ਅਟੈਂਸ਼ਨ ਟੂ ਡਿਟੇਲ ਜਿਹੜੀ ਹੈ ਉਹ ਐਡਵਾਂਸਮੈਂਟ ਦੇ ਨਾਲ ਕਿਤੇ ਖਤਮ ਹੀ ਹੋਈ ਜਾ ਰਹੀ ਹੈ।
ਕੈਸਲ ਦੇ ਮੇਨ ਫਲੋਰ ਨੇ ਤਾਂ ਸਾਨੂੰ ਸਰਪ੍ਰਾਈਜ਼ ਹੀ ਕਰ ਦਿੱਤਾ। ਹੁਣ ਆਪਾਂ ਫਸਟ ਫਲੋਰ ਤੇ ਉੱਪਰ ਜਾ ਕੇ ਦੇਖਦੇ ਹਾਂ ਵੀ ਉੱਥੇ ਸਾਡੇ ਲਈ ਕੀ ਸਰਪ੍ਰਾਈਜ਼ਸ ਵੇਟ ਕਰ ਰਹੇ ਨੇ। ਇਸ ਫਲੋਰ ਤੇ ਆਪਾਂ ਨੂੰ ਦੇਖਣ ਨੂੰ ਮਿਲੇ ਫੈਮਿਲੀ ਰੂਮਸ, ਬੈਡਰੂਮਸ ਤੇ ਸਿਟਿੰਗ ਏਰੀਆਜ਼। ਇਹ ਜਿਹੜਾ ਆਪਾਂ ਰੂਮ ਸਾਹਮਣੇ ਦੇਖ ਰਹੇ ਹਾਂ ਇਹ ਜਾਰਜ ਬੋਲਟ ਦਾ ਹੀ ਰੂਮ ਹੈ। ਜਾਰਜ ਬੋਲਟ ਆਪਣੀ ਵਾਈਫ ਨੂੰ ਇੰਨਾ ਪਿਆਰ ਕਰਦਾ ਹੋਣਾ ਹੈ, ਇਹ ਰੂਮ ਦੇਖ ਕੇ ਪਤਾ ਲੱਗ ਗਿਆ। ਇਹ ਰੂਮ ਜਿਹੜਾ ਹੈ ਇਹ ਉਹਦੀ ਵਾਈਫ ਲੂਇਸ ਬੋਲਟ ਦਾ ਹੈ। ਜਾਰਜ ਬੋਲਟ ਦੇ ਰੂਮ ਦੇ ਹਿਸਾਬ ਦੇ ਨਾਲੋਂ ਇਹ ਉਹ ਤੋਂ ਕਈ ਗੁਣਾ ਜ਼ਿਆਦਾ ਸੋਹਣਾ ਲੱਗ ਰਿਹਾ। ਯਕੀਨ ਨਹੀਂ ਹੁੰਦਾ ਵੀ ਈਅਰ 1900 ਦੇ ਵਿੱਚ ਇਸ ਟਾਈਪ ਦੇ ਵੀ ਕਮਰੇ ਬਣਾਏ ਜਾਂਦੇ ਸੀ। ਉਹ ਵਾਸ਼ਰੂਮ ਬਿਲਕੁਲ ਪੁਰਾਣੀ ਬਣਿਆ ਹੋਇਆ, ਕਿੰਨਾ ਵਧੀਆ ਲੱਗ ਰਿਹਾ। देखो कितनी अच्छी लग रही ਇਹ ਰੂਮ ਜਿਹੜਾ ਹੈ ਇਹਨਾਂ ਦੀ ਬੇਟੀ ਕਲੋਵਰ ਬੋਲਟ ਦਾ। ਤੇ ਹੁਣ ਜਿਹੜੇ ਕਮਰੇ 'ਚ ਆਪਾਂ ਐਂਟਰ ਕਰ ਰਹੇ ਹਾਂ ਇਹ ਹੈਗਾ ਰਿਸੈਪਸ਼ਨ ਰੂਮ। ਮੈਨੂੰ ਲੱਗਦਾ ਵੀ ਇਹ ਉਹ ਰੂਮ ਹੈ ਜਦੋਂ ਕੋਈ ਗੈਸਟ ਤੁਹਾਡੇ ਘਰ ਆ ਰਹੇ ਹੋਣ ਤੇ ਫਸਟ ਸਟਾਪ ਜਿਹੜਾ ਹੈਗਾ ਇੱਥੇ ਉਹ ਬੰਦੇ ਵੇਟ ਕਰਦੇ ਨੇ ਜਦ ਤੱਕ ਹੋਸਟ ਉਹਨਾਂ ਨੂੰ ਰਿਸੀਵ ਕਰਨ ਲਈ ਆ ਰਿਹਾ ਹੋਵੇ। ਸਹੀ ਹੈ ਮਾਹੌਲ। ਮੈਨੂੰ ਨਹੀਂ ਸੀ ਪਤਾ ਹੁੰਦਾ ਵੀ ਇਦਾਂ ਦਾ ਵੀ ਕੋਈ ਰੂਮ ਹੁੰਦਾ। ਰੂਮਸ ਤੋਂ ਬਾਹਰ ਨਿਕਲ ਕੇ ਜਦ ਆਪਾਂ ਦੂਸਰੇ ਪਾਸੇ ਵੱਲ ਜਾਂਦੇ ਹਾਂ ਸੇਮ ਫਲੋਰ ਦੇ ਉੱਪਰ ਤਾਂ ਉੱਥੇ ਸਾਨੂੰ ਇੱਕ ਅਨਫਿਨਿਸ਼ਡ ਜਗ੍ਹਾ ਨਜ਼ਰ ਆਉਂਦੀ ਹੈ। ਅਗੇਨ ਇਹ ਉਹੀ ਰੀਜ਼ਨ ਹੋਏਗਾ ਵੀ ਕਿਉਂਕਿ ਬੋਲਟ ਕੈਸਲ ਕੰਪਲੀਟ ਨਹੀਂ ਸੀ ਹੋ ਪਾਇਆ, ਉਹਦੇ ਕਰਕੇ ਕੁਝ ਏਰੀਆ ਜਿਹੜਾ ਉੱਪਰਲੇ ਫਲੋਰ ਦੇ ਉੱਪਰ ਵੀ ਅਨਫਿਨਿਸ਼ਡ ਰਹਿ ਗਿਆ। ਇੱਥੇ ਡਰੋਨ ਲੈ ਕੇ ਆਣਾ ਅਲਾਉਡ ਨਹੀਂ ਸੀ, ਨਹੀਂ ਤਾਂ ਮੇਰਾ ਪੂਰਾ ਪਲਾਨ ਸੀ ਵੀ ਇਸ ਜਗ੍ਹਾ ਨੂੰ ਉੱਪਰੋਂ ਦੀ ਦੇਖਿਆ ਜਾਵੇ। ਤਾਂ ਜਿੱਦਾਂ ਵੀ ਇਹ ਕਹਿੰਦੇ ਨੇ ਵੀ ਜਾਰਜ ਬੋਲਟ ਨੇ ਇਸ ਆਈਲੈਂਡ ਦੀ ਸ਼ੇਪ ਨੂੰ ਹੀ ਇੱਕ ਹਾਰਟ ਦੀ ਸ਼ੇਪ ਵਾਂਗੂ ਡਿਜ਼ਾਈਨ ਕਰਵਾ ਦਿੱਤਾ ਸੀ। ਜਾਰਜ ਬੋਲਟ ਨੇ ਤਾਂ ਇਸ ਆਈਲੈਂਡ ਤੇ ਇਸ ਕੈਸਲ ਦੀ ਕੰਸਟਰਕਸ਼ਨ ਹੀ ਰੁਕਵਾ ਦਿੱਤੀ ਸੀ ਤੇ ਉਹਨੇ ਦੁਬਾਰਾ ਪੈਰ ਹੀ ਨਹੀਂ ਰੱਖਿਆ ਆਪਣੀ ਵਾਈਫ ਦੀ ਡੈਥ ਤੋਂ ਬਾਅਦ ਇਸ ਆਈਲੈਂਡ ਦੇ ਉੱਪਰ। ਤੇ 1977 ਦੇ ਵਿੱਚ 1000 ਆਈਲੈਂਡਸ ਬ੍ਰਿਜ ਅਥਾਰਟੀ ਨੇ ਇਸ ਕੈਸਲ ਨੂੰ ਐਕਵਾਇਰ ਕਰ ਲਿਆ ਸੀ ਤੇ ਤਦ ਤੋਂ ਲੈ ਕੇ ਅੱਜ ਤੱਕ ਇੱਥੇ ਟੂਰਿਜ਼ਮ ਨੂੰ ਪ੍ਰਮੋਟ ਕੀਤਾ ਗਿਆ ਤੇ ਵਿੱਚ ਕੋਈ ਨਾ ਕੋਈ ਰੀਸਟੋਰੇਸ਼ਨ ਜਾਂ ਰੈਨੋਵੇਸ਼ਨ ਇਸ ਕੈਸਲ ਤੇ ਚਲਦੀ ਹੀ ਰਹਿੰਦੀ ਹੈ। ਪਹੁੰਚ ਗਏ ਕੈਨੇਡਾ ਵਾਪਸ, ਹੁਣ ਕਸਟਮਸ ਹੋਣਗੇ। ਵਧੀਆ ਟੂਰ ਸੀ। ਆਪਾਂ ਜਿਹੜਾ ਅੱਜ ਕੈਸਲ ਦੇਖਿਆ ਕਦੀ ਕੰਪਲੀਟ ਹੀ ਨਹੀਂ ਹੋ ਪਾਇਆ, ਪਰ ਇਹਦੀ ਸਟੋਰੀ ਸਰਵਾਈਵ ਕਰ ਪਈ। ਮੈਨੂੰ ਅੱਜ ਦੇ ਟੂਰ ਤੇ ਇਹ ਮਹਿਸੂਸ ਹੋਇਆ ਕਿ ਮੇਬੀ ਇਹ ਇੱਕ ਰਿਮਾਈਂਡਰ ਹੈ ਸਾਡੇ ਸਭ ਦੇ ਲਈ ਕਿ ਆਪਣੇ ਸਾਰੇ ਸੁਪਨੇ ਪੂਰੇ ਨਹੀਂ ਹੋ ਸਕਦੇ ਤੇ ਮੇਬੀ ਇਹ ਠੀਕ ਹੈ ਗੱਲ। ਮੈਨੂੰ ਲੱਗਦਾ ਹੈ ਕਿ ਸਟਿਲ ਆਪਾਂ ਨੂੰ ਲੱਗੇ ਰਹਿਣਾ ਚਾਹੀਦਾ, ਆਪਣਾ 100% ਦਿੰਦੇ ਰਹਿਣਾ ਚਾਹੀਦਾ। ਕੱਲ ਨੂੰ ਕੀ ਹੋਣਾ ਹੈ ਆਪਣੇ ਹੱਥ ਦੇ ਵਿੱਚ ਤਾਂ ਹੈ ਨਹੀਂ। ਤੁਹਾਨੂੰ ਕੀ ਲੱਗਦਾ ਹੈ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ। ਟ੍ਰਿਪ ਇਹਦਾ ਬਹੁਤ ਵਧੀਆ ਰਿਹਾ ਤੇ ਵਨ ਟਾਈਮ ਵਿਜ਼ਿਟ ਹੈਗਾ ਤੇ ਵੀਕਐਂਡ ਤੇ ਕਿਸੇ ਦੇ ਵੀ ਇੱਥੇ ਆ ਕੇ ਬੰਦਾ ਇੱਕ ਵਾਰੀ ਬੋਲਟ ਕੈਸਲ ਦੇਖ ਸਕਦਾ। ਤੇ ਟਾਈਮ ਥੋੜਾ ਘੱਟ ਜਾਂਦਾ ਕਿਉਂਕਿ ਇਮੀਗ੍ਰੇਸ਼ਨ ਦਾ ਵੀ ਵਿੱਚ ਅਕਾਊਂਟ ਕਰਨਾ ਪੈਂਦਾ ਤੇ ਕਸਟਮਸ ਦਾ ਵੀ ਸਾਰਾ ਕੁਝ ਉਹ ਪਾ ਕੇ ਥੋੜਾ ਟਾਈਮ ਘੱਟ ਜਾਂਦਾ। ਬਾਕੀ ਉਸ ਤੋਂ ਇਲਾਵਾ ਬਹੁਤ ਵਧੀਆ ਚੀਜ਼ ਸੀ, ਗੁੱਡ ਹੈ। ਮਿਲਦੇ ਹਾਂ ਤੁਹਾਨੂੰ ਫਿਰ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਟੇਕ ਕੇਅਰ।